ਸ਼ੇਵ ਕੁਮਾਰ ਬਟਾਲਵੀ ਦੁਆਰਾ ਲਿਖੇ ਮਹਾਕਾਵ ਲੂਣਾ ਦਾ ਤੀਜਾ ਅੰਕ ਲੂਣਾ ਤੇ ਸਲਵਾਨ ਦਾ ਵਿਆਹ ਹੋ ਗਿਆ ਹੈ ਲੂਣਾ ਆਪਣੀਆਂ ਦੋ ਸਹੇਲੀਆਂ ਈਰਾ ਤੇ ਮਥਰੀ ਨਾਲ ਆਪਣੇ ਘਰ ਦੇ ਇੱਕ ਕਮਰੇ ਵਿੱਚ ਬੈਠੀ ਵਿਆਹੰਦੜ ਵਸਤਰ ਪਾਈ ਸਹੁਰੇ ਘਰ ਤੋਰ ਜਾਣ ਤੋਂ ਪਹਿਲਾਂ ਗੱਲਾਂ ਕਰ ਰਹੀ ਹੈ ਲੂਣਾ ਮੈਂ ਅੱਗ ਟੁਰੀ ਪਰਦੇਸ ਨਹੀਂ ਸਹੀਓ ਅੱਗ ਟੁਰੀ ਪਰਦੇਸ ਇੱਕ ਛਾਤੀ ਮੇਰੀ ਹਾਰ ਤਪੰਦਾ ਦੂਜੀ ਤਪਦਾ ਜੇਠ ਨੀ ਮੈਂ ਅੱਗ ਟੁਰੀ ਪਰਦੇਸ ਅੱਗ ਦੀ ਉਮਰੇ ਹਰ ਅੱਗ ਟੁਰਦੀ ਜਾ ਬੈਂਦੀ ਪਰਦੇਸ ਹਰ ਅੱਗ ਦੇ ਬਾਬਲ ਦੇ ਚੁੱਲ੍ਹੇ ਸਦਾ ਨਾ ਉਸਦਾ ਸੇਕ ਹਰ ਅੱਗ ਦੇ ਬਾਬਲ ਦੀ ਜਾਈ ਟੁਰ ਜਾਏ ਦੂਰ ਹਮੇਸ਼ ਏਕੀ ਅੱਗ ਦੇ ਲੇਖ ਨਿਸਈਓ ਏਕੀ ਅੱਗ ਦੇ ਲੇਖ ਹਰ ਘਰ ਦੀ ਕੰਜਕ ਦੀ ਆਵੇ ਜਦ ਵੀ ਅਗਨ ਵਰੇਸ ਹਰ ਬਾਬਲ ਦੀ ਨੀਂਦ ਗਵਾਚੇ ਬਲਦਾ ਵੇੜਾ ਵੇਖ ਹਰ ਬਾਬਲ ਵਰ ਢੂੰਡਣ ਜਾਵੇ ਹਰ ਅਗਨੀ ਦੇ ਮੇਚ ਹਰ ਅੱਗ ਹੀ ਛੱਡ ਜਾਵੇ ਸਈਓ ਹਰ ਬਾਬਲ ਦਾ ਦੇਸ ਲਾਤੜੀਆਂ ਤੇ ਬਲਦੀ ਮਹਿੰਦੀ ਪਾ ਕੇ ਅੱਗ ਦਾ ਵੇਸ ਨੀ ਮੈਂ ਅੱਗ ਟੁਰੀ ਪਰਦੇਸ ਪਰ ਸਈਓ ਮੈਂ ਕੈਸੀ ਆਗਾਂ ਕੈਸੇ ਮੇਰੇ ਲੇਖ ਇੱਕ ਤਾਂ ਮੁਖ ਦਾ ਸੂਰਜ ਬਲਦਾ ਦੂਜੇ ਥਲ ਪੈਰਾਂ ਦੇ ਹੇਠ ਤੀਜੇ ਬੈਠੀ ਮਚਦੀ ਦੇ ਦੇ ਅਗਨ ਬਿਰਸ਼ ਦੇ ਹੇਟ ਫਿਰ ਵੀ ਸਹੀਓ ਬੁਝਦਾ ਜਾਂਦਾ ਇਸ ਅਗਨੀ ਦਾ ਸੇਕ ਜੋ ਬਾਬਲ ਵਰ ਢੂੰਡ ਲਿਆ ਆ ਸੋਨਾ ਆਇਆ ਮੇਚ ਨੀ ਮੇ ਅਗ ਟੁਰੀ ਪਰਦੇਸ ਈਰਾ ਸਈਏ ਅਗਦੀ ਜੀਬ ਨਾ ਹੁੰਦੀ ਬੋਲ ਨਾ ਬੋਲ ਕਬੋਲ ਅਗ ਦਾ ਕਰਮ ਨਹੀਂ ਕੇ ਬੋਲੇ ਆਪਣੀ ਜੀਬੋਂ ਬੋਲ ਅਗ ਤਾਂ ਸਦਾ ਅਬੋਲ ਜਨਮ ਦੀ ਮਰਦੀਸਾ ਦਾ ਅਬੋਲ ਜੋ ਅਗ ਬੋਲੇ ਥੀਏ ਕਲੰਕੀ ਜਾਗ ਨਾ ਟੁੱਕਦਾ ਕੋਲ ਚੁੱਲ ਪ੍ਰਾਈ ਹੱਡ ਬਾਲਣੇ ਦੇਣੀ ਉਮਰਾ ਰੋਲ ਪਿੱਤਾਂ ਪਿੱਛੇ ਬਹਿ ਬਹਿ ਰੂਣਾ ਲੈਣੇ ਅਥਰੂ ਡੋਲ ਇਸ ਦੇਸ਼ ਦੀ ਹਰ ਅਗ ਰੋਗਣ ਵੇਖੋ ਨਵਜਾ ਫੋਲ ਲਹੂ ਥੁੱਕੇ ਤੇ ਅੱਡੀਆਂ ਰਗੜੇ ਫਿਰ ਵੀ ਰਹੇ ਅਬੋਲ ਇਹੋ ਹਰ ਇੱਕ ਅਗ ਦੀ ਪੂੰਜੀ ਆਦ ਜੁਗਾਦੋਂ ਕੋਲ ਸਈਏ ਅਗਦੀ ਜੀਬ ਨਾ ਹੁੰਦੀ ਬੋਲ ਨਾ ਬੋਲ ਕਬੋਲ ਲੂਣਾ ਸਈ ਓਨੀ ਅਗ ਕਿਉ ਨ ਬੋਲੇ ਜੀਬ ਦਾ ਜੰਦਰਾ ਕਿਉ ਨ ਖੋਲੇ ਸਾਣੇ ਜੀਬ ਲਵਾ ਹਰ ਅਗਨੀ ਮੈਂ ਚਾਹਦੀ ਹਾਂ ਉੱਚੀ ਬੋਲੇ ਕੜਕ ਦਾਮਨੀ ਐਸੀ ਕੜਕੇ ਐਸੀ ਕੜਕੇ ਸੱਤੇ ਅਸਮਾਨਾਂ ਦੇ ਕੰਨ ਪਾਟਣ ਐ ਰਾਵਣ ਦੀ ਧਰਤੀ ਡੋਲੇ ਗੂੰਜਣ ਸੱਬੇ ਦਿਸ਼ਾ ਦਸ਼ਾ ਮਾ ਹਰ ਚੁੱਲ੍ਹੇ ਦੀ ਅਗਨੀ ਖੋਲੇ ਸਾੜ ਫੋਕ ਦੇ ਬੂਹੇ ਬੰਨੇ ਹੋਏ ਜ਼ੁਲਮਾਂ ਦੇ ਵਰਕੇ ਫੋਲੇ ਕਿਉਂ ਕੋਈ ਸਾਡੇ ਅਗਨ ਸੇਕ ਨੂੰ ਇੱਕ ਮੁਠ ਕੰਗਣੀ ਬਦਲੇ ਤੋਲੇ ਈਰਾ ਸੋਣੀ ਅੜੀ ਪੈਣੇ ਲੂਣਾ ਕਿਸ ਤੇਰੀ ਬੁੱਧ ਨੂੰ ਕੀਤਾ ਟੂਣਾ ਅੱਗ ਦਾ ਪਿੰਡਾ ਸਦਾ ਹੈ ਲੂਣਾ ਅੱਗ ਦਾ ਹੰਝੂ ਸਦਾ ਅਲੂਣਾ ਹਰ ਅੱਗ ਦੀ ਅੱਖ ਹਰ ਇੱਕ ਸਦੀਏ ਇਹੋ ਅਣਬਿਦ ਮੋਤੀ ਸੁਣਾ ਆਪਣਾ ਜੰਮਿਆ ਆਪੇ ਪੀਣਾ ਪਰ ਇਸ ਅਗਨੇ ਕਦੇ ਨਾ ਕੂਣਾ ਲੂਣਾ ਇਹ ਮੇਰਾ ਵਿਸ਼ਵਾਸ ਹੈ ਈਰੇ ਇੱਕ ਦਿਨ ਅੱਗ ਅਵਸ਼ਕ ਹੋਵੇਗੀ ਹਰ ਅੱਗ ਦੀ ਅੱਖ ਹੰਝੂ ਦੀ ਥਾਂ ਬਲਦੀ ਬਾਗੀ ਰਤ ਸੂਵੇਗੀ ਜੋ ਆਦਮ ਅਗ ਖਾਣੇ ਕੀੜੇ ਦਾ ਅਭਿਮਾਨ ਅਵਸ਼ ਲੂਵੇਗੀ ਈਰਾ ਨਹੀਂ ਨਹੀਂ ਇਹ ਸੰਭਵ ਨਹੀਂ ਅੱਗ ਦੇ ਲੇਖੀ ਸਦਾ ਨੇ ਆਹੀ ਅੱਗ ਦੀਆਂ ਆਦਮ ਜਾਏ ਦੇ ਬਿਨ ਸਦਾ ਨਜਿੰਦੀਆਂ ਨਰਬਲ ਬਾਹੀ ਪੁਸ਼ਤੋਂ ਪੁਸ਼ਤੀ ਅੱਗ ਸਰਾਪੀ ਇਹ ਮਾਰਾਂ ਉਸ ਤੁਰ ਦਰਗਾਹੀ ਉਹ ਆਦਮ ਨੂੰ ਜਨਮ ਦਵੇਗੀ ਦੁਸ਼ਮਣ ਪਾਲੂ ਆਪਣੀ ਬਾਹੀ ਅੱਗ ਦਾ ਧਰਮ ਸਦਾ ਹੈ ਬੜਨਾ ਕਦੇ ਬਗਾਵਤ ਕਰਦੀ ਨਹੀਂ ਚਾਹੇ ਪੂਜਾ ਲਈ ਕੋਈ ਬਾਲੇ ਜਾਂ ਬਾਲੇ ਵਿੱਚ ਕੁਰਾਹੀ ਅੱਗ ਨੂੰ ਅੱਗ ਦੀ ਮਾਂ ਦਾ ਵਰ ਹੈ ਸਤਮੀ ਕੋਠੀ ਚਰਖੀ ਢਾਹੀ ਦੁੱਖ ਦੀ ਪੂਣੀ ਉਥੇ ਕੱਤੀ ਜਿੱਥੇ ਕਿਰਨ ਨਾ ਜਾਏ ਕਦਾਹੀ ਲੂਣਾ ਸੁਣ ਸਖੀਏ ਨਿਪੈਣਾ ਈਰੇ ਪਰਮ ਦਾ ਪਿੰਡਾ ਕਿੰਜ ਕੋਈ ਚੀਰੇ ਰੁਖ ਹੋਵਣ ਤਾਂ ਚੀਰੇ ਆਰੀ ਪਰਮ ਕਿਹੜੀ ਫਰਨਾਹੀ ਚੀਰੇ ਪਰਮਾ ਵਾਲੇ ਕਾਲੇ ਕੱਚ ਨੂੰ ਚੀਰ ਨਾ ਸਕਣ ਸੁੱਚੇ ਹੀਰੇ ਪਰਮ ਤਾਂ ਸਾਡੇ ਧਰਮਾ ਜਾਏ ਜਿਨ੍ਹਾਂ ਨੇ ਸਾਡੇ ਕੂਲੇ ਪਹਿਰੀ ਸ਼ਰਮਾ ਵਾਲੇ ਸੰਗਲ ਪਾਏ ਜੋ ਨਾ ਸਾਥੋਂ ਜਾਣ ਤੋੜਾਏ ਮਰਿਆਦਾ ਦੇ ਕਿੱਲੇ ਵੱਜੀ ਢੋਰਾ ਵਾਂਕਣ ਰੂ ਕੁਰਲਾਏ ਪਰ ਨਾ ਕਿੱਲੇ ਜਾਣ ਪੁਟਾਏ ਤੇ ਇਹ ਨਸਫਲ ਯਤਨ ਸਾਡਾ ਸਾਡੀ ਹੀ ਕਿਸਮਤ ਕਹਿਲਾਏ ਹਾਰੇ ਹੁੱਟੇ ਅਸੀਂ ਵਿਚਾਰੇ ਆਪਣੀ ਆਪਣੀ ਸੋਲੀ ਚੁੱਕੀ ਫਿਰਦੇ ਆਵਾ ਗੌਣ ਬਣਾਏ ਸੁਰਗ ਨਰਕ ਦੇ ਢੋਂਗ ਰਚਾਏ ਢਿੱਲਾ ਮੂੰਹ ਕਰ ਕਹਿ ਛੱਡਦੇ ਹਾਂ ਹਰ ਕੋਈ ਆਪਣੀ ਕਿਸਮਤ ਖਾਏ। ਈਰਾ ਪਰ ਲੂਣਾ ਕੁਝ ਕਿਸਮਤ ਵੀ ਹੈ। ਭਾਵੇਂ ਸਮੇ ਦੇ ਕੱਚੇ ਰਾਤੇ ਉਮਰ ਦੇ ਇੱਕ ਪਿੰਜੇ ਜੈ ਰਥ ਦੀ ਕੁਝ ਘੜੀਆਂ ਲਈ ਉਕਰੀ ਲੀ ਹੈ। ਆਖਰ ਇਸ ਵਿੱਚ ਪਰਮ ਵੀ ਕੀ ਹੈ? ਲੂਣਾ ਜੇ ਕੋਈ ਕਿਸਮਤ ਵਰਗੀ ਸ਼ੈ ਹੈ ਤਾਂ ਉਹ ਕਰਮ ਧੁਨੇ ਦੀ ਲੈ ਹੈ। ਕਰਮ ਕਮਾਉਣ ਦੀ ਹੀ ਜੈ ਹੈ। ਮਥਰੀ ਪਰ ਲੂਣਾ ਕੁਝ ਸਮਝ ਨਾ ਆਇਆ। ਕਿਉਂ ਤੇਰੇ ਦਿਲ ਤੇ ਆ ਬੈਠਾ ਦੁੱਖਾਂ ਦਾ ਮਹਾ ਕੁਲਛਣਾ 사ਇਆ ਤੂੰ ਤਾਂ ਰਾਮ ਰਤਨ ਵਰ ਪਾਇਆ ਭੇਟੰਗੀਏ ਤੈਨੂੰ ਭੋਏ ਤੋਂ ਚੁੱਕ ਕੇ ਉਸ ਤਾਂ ਉੱਚੇ ਤਖਤ ਬਹਾਇਆ ਰੜੀ 라ਵੀਏ ਬੋਲ ਨਾ ਮੰਦਾ ਜਿਸ ਤੈਨੂੰ ਗੰਗਾ ਜਲੀ ਬਣਾਇਆ ਅੰਬ ਬਡਾ ਕੋਈ ਕਦ ਥੋਰਾ ਨੂੰ ਵਾੜਾਂ ਕਰਦਾ ਥੋਰਾ ਦਾ ਫਲ ਕਦੇ ਕਿਸੇ ਨਾ ਮੰਦਰ ਚੜਦਾ ਕਦ ਕੋਈ ਸੂਰਜ ਦੀਵੇ ਦੀ ਪ੍ਰਕਰਮਾ ਕਰਦਾ ਮੋਰੇ ਖਾਤਰ ਕਦ ਕੋਈ ਅੜੀਏ ਸਾ ਨੂੰ ਹਰਦਾ ਨਿਰਦਨ ਦੇ ਤਾਂ ਸ਼ੋਰੇ ਤੋਂ ਰੱਬ ਵੀ ਹੈ ਡਰਦਾ ਤੂੰ ਬੱਡ ਭਾਗੀ ਤੇਰਾ ਤਾਂ ਇੱਕ ਸ਼ਾਹ ਹੈ ਵਰਦਾ ਲੂਣਾ ਮੈਨੂੰ ਪੇਟ ੰਗੇ ਨੂੰ ਪੇਟ ਅੰਗਾ ਵਰ ਦੇਵੋ ਮੋੜ ਲਵੋ ਇਹ ਫੁੱਲ ਤੜੀ 16 ਤਰ ਦੇਵੋ ਖੋਲੋ ਮਹਿਲ ਚੁਬਾਰੇ ਤੇ ਚਿੱਕਾ ਕਰ ਦੇਵੋ ਜਿਸ ਕੰਦੀ ਦੀ ਇੱਟ ਮੈਂ ਉਥੇ ਹੀ ਜੜ ਦੇਵੋ ਮੈਨੂੰ ਪੈਟੰਗੀ ਨੂੰ ਪੈਟੰਗਾ ਵਰ ਦੇਵੋ ਬੇਸ਼ੱਕ ਚੰਬਾ ਚੰਬਾ ਪਰ ਕੁਮਲਾਇਆ ਮੰਦਾ ਮੈਂ ਇਕ ਨਖੁੱਟੇ ਚੰਬੇ ਤੋਂ ਬਣ ਗਿਆਂਦਾ ਚੰਗਾ ਬਿਨਾ ਹਾਨ ਜਿਸਮਾ ਦਾ ਪਾਣੀ ਬਣੇ ਨਾ ਗੰਗਾ ਅਦ ਅੰਗੇ ਤੋਂ ਚੰਗਾ ਨਹੀਂ ਮੈਨੂੰ ਪੈਟੰਗਾ ਮੈਨੂੰ ਪੈਟੰਗੀ ਨੂੰ ਪਿੱਟ ਅੰਗਾ ਵਰ ਦੇਵੋ ਅਦ ਅੰਗੇ ਦੀ ਰਾਣੀ ਤੋਂ ਮੈਂ ਭਲੀ ਵਿਚਾਰੀ 부ਜੇ ਹਵਨਕੁੰਡ ਤੋਂ ਚੁੱਲ੍ਹੇ ਪਈ ਅੰਗਾਰੀ ਚੰਨ ਚੌਥ ਦੇ ਕੋਲੋਂ ਚੰਗੀ ਰਾਤ ਅੰਧਾਰੀ ਹਾਣ ਨੂੰ ਕਹਿੰਦੇ ਹਾਣ ਅੱਗ ਨੂੰ ਅੱਗ ਪਿਆਰੀ ਮੈਨੂੰ ਪੈ ਟੰਗੀ ਨੂੰ ਪੈਟ ਅੰਗਾ ਵਰ ਦੇਵੋ ਨੀ ਮੈਂ ਅੱਗ ਨਿਰੀ ਤੇ ਅੱਗ ਤਲੀ ਤਰ ਦੇਵੋ ਮਥਰੀ ਪਰ ਸਈਏ ਤੂੰ ਇਹ ਨਾ ਉੱਕੀ ਗੱਲ ਵਿਚਾਰੀ ਬੇਹੀ ਭਲੀ ਕਥੂਰੀ ਤਾਜ਼ਾ ਹਿੰਗ ਹੈ ਮਾੜੀ ਲੂਣਾ ਹਿੰਗ ਸਦਾ ਬਲਵਾਨ ਕਥੂਰੀ ਪਲ ਵਿੱਚ ਮਾਰੇ ਪਲਾਸ਼ੇਨਾ ਵਿੱਚ ਉਸ ਦੀ ਸਾਰੀ ਮਹਿਕ ਉਜਾੜੇ ਹਿੰਗ ਨੂੰ ਕੋਈ ਕਥੂਰੀ ਕੀਕਣ ਬੋਲੀ ਮਾਰੇ ਮਥਰੀ ਮੈਂ ਸਈਏ ਬੋਲੀ ਨਾ ਮਾਰੀ ਮੈਂ ਤਾਂ ਤੇਰੀ ਸਹ ਅੰਗਣ ਹਾਂ ਅੱਗ ਦੀ ਪੀੜ ਪਛਾਨਣ ਹਾਰੀ ਲੂਣਾ ਸਈਣੀ ਸਣ ਮੇਰੀਏ ਸਈਏ ਅੱਗ ਦੀ ਪੀੜ ਪਛਾਣੇ ਕਿਹੜਾ ਅੱਗ ਦੇ ਦੁੱਖ ਨੂੰ ਜਾਣੇ ਕਿਹੜਾ ਸਈਏ ਜਦ ਵੀ ਅੱਗ ਜੰਮਦੀ ਹੈ ਅੱਗ ਦੀ ਅੰਬੜੀ ਰੋ ਪੈਂਦੀ ਹੈ ਹਰ ਅੰਬੜੀ ਦੇ ਕੋਖ ਵਿੱਚ ਸਈਏ ਪੁੱਤਰ ਦੀ ਖੁਸ਼ਬੂ ਰਹਿੰਦੀ ਹੈ ਅੱਗ ਜੰਮੇ ਤਾਂ ਦੁੱਧ ਸੁੱਕ ਜਾਂਦਾ ਵਿੱਚ ਕਲੇਜੇ ਖੋ ਪੈਂਦੀ ਹੈ ਬਾਬਲ ਦੀ ਪੱਗ ਦਾ ਰੰਗ ਖੁਰਦਾ ਕੰਨੀ ਮੰਦੀ ਸੋ ਪੈਂਦੀ ਹੈ ਜਨਮ ਦਿਹਾੜੇ ਬੂਹੇ ਤੋਂ ਕੱਢਣ ਦੀ ਬਸ ਚਿੰਤਾ ਹੋ ਜਾਂਦੀ ਹੈ ਅੱਗ ਦੀ ਪੀੜ ਪਛਾਣੇ ਕਿਹੜਾ ਅੱਗ ਨੂੰ ਪੀੜ ਸਦਾ ਰਹਿੰਦੀ ਹੈ ਕੋਈ ਨਾ ਐਸੀ ਨਾਰ ਤਰਤ ਤੇ ਜੋ ਕੇ ਪੀੜ ਵਿ슌ਨੀ ਹੋਵੇ ਸੀਖੇ ਬਾਗ ਕਬਾਬਾਂ ਲਾ ਕੇ ਜੋ ਨਾ ਮਰਦਾ ਭੁੰਨੇ ਹੋਵੇ ਕਿਸੇ ਦੇਸ਼ ਵਿੱਚ ਨਾਰ ਨਾ ਐਸੀ ਜੋ ਨਾ ਹੱਕ ਤੋਂ ਰੁੰਨੀ ਹੋਵੇ ਕੋਈ ਨਾ ਨਾਰ ਜੋ ਇਸ ਜਹਾਨੇ ਬਾਗ ਕਬਰ ਨਾ ਸੁੰਨੀ ਹੋਵੇ ਜੇ ਕੋਈ ਹੈ ਤਾਂ ਮੈਂ ਕਹਿੰਦੇ ਹਾਂ ਅੱਜ ਜੋ ਮੇਰੇ ਸਾਹਮਣੇ ਆਵੇ ਸਣੇ ਸੰਦੂਰੀ ਮੰਗ ਮੇਰੀ ਦੇ ਮੇਰੀ ਉਮਰਾ ਵੀ ਲੈ ਜਾਵੇ ਮਥਰੀ ਜੀ ਕਣ ਦੀਵਾ ਦੀਵਿਓ ਬਲਦਾ ਸਈਏ ਉਮਰੋ ਉਮਰਾਂ ਬਲਦੀ ਹਰ ਨਾਰੀ ਹੀ ਰਚਣਹਾਰ ਹੈ ਰਚਣਹਾਰ ਨੂੰ ਮੌਤ ਨਾ ਛੱਲਦੀ ਰਚਣਹਾਰ ਜੋ ਵੀ ਹੈ ਰਚਦਾ ਉਸ ਚੋਂ ਆਪਣੀ ਉਮਰ ਪਛਾਣੇ ਦਿਵਸ ਸਾਲ ਤੇ ਸਦੀਆਂ ਵਾਲੇ ਉਹ ਤਾਂ ਪੁੱਠੇ ਗੇੜ ਨਾ ਜਾਣੇ ਆਪਣੀ ਰਚਨਾ ਦੇ ਪਿੰਡੇ ਚੋਂ ਆਪਣੇ ਸਾਹ ਦੀ ਮਹਿਕ ਪਛਾਣੇ ਰਚਣਹਾਰ ਮਰਨਾ ਨਾ ਜਾਣੇ ਲੂਣਾ ਸਈਓ ਨਾਰੀ ਕੀ ਰਚਦੀ ਹੈ ਅਗਨ ਵਰੇਸ ਜਦੋਂ ਮਚਦੀ ਹੈ ਵਾਂਗ ਫਲਾਂ ਦੇ ਆ ਰਸਦੀ ਹੈ ਝੂਠੀ ਡਾਰ ਮੁਹੱਬਤ ਵਾਲੀ ਉਸ ਦਾ ਪਿੰਡਾ ਆ ਪਛਦੀ ਹੈ ਚਾਹਿਆ ਅਣਚਾਹਿਆ ਧਰਤੀ ਤੇ ਹੱਡ ਮਾਸ ਦਾ ਬੁੱਤ ਰਚਦੀ ਹੈ ਮਜਬੂਰੀ ਤਾਂ ਰਚਨਾ ਨਹੀਂ ਨਾਰੀ ਇਸ ਤੇ ਖੁਦ ਹੱਸਦੀ ਹੈ ਈਰਾ ਧਰਤੀ ਤੇ ਜੋ ਕੁਝ ਸੋਹਣਾ ਹੈ ਉਸ ਦੇ ਪਿੱਛੇ ਨਾਰ ਅਵਸ਼ ਹੈ ਜੋ ਕੁਝ ਕਿਸੇ ਮਹਾਨ ਹੈ ਰਚਿਆ ਉਸ ਵਿੱਚ ਨਾਰੀ ਦਾ ਹੀ ਹੱਥ ਹੈ ਨਾਰੀ ਆਪੇ ਨਾਰਾਇਣ ਹੈ ਹਰ ਮੱਥੇ ਦੀ ਤੀਜੀ ਅੱਖ ਹੈ ਨਾਰੀ ਕਵ ਧਰਤੀ ਦੀ ਕਵਤਾ ਹੈ ਕੋਲਪ ਵਿਖ ਨਾਰੀ ਦੇ ਵਸ ਹੈ ਪਰ ਜੋ ਸੋਨੇ ਤੋਂ ਸੋਨਾ ਹੈ ਉਹ ਹੈ ਬਸ ਨਾਰੀ ਦੀ ਚੋਰੀ ਇਸ ਚੋਰੀ ਬਿਨ ਸਭ ਕੁਝ ਕੋਝਾ ਕਲਰੀ ਤੇਲ ਪੜੀ ਜਿਉ ਰੋੜੀ ਹਰ ਅਗਨੀ ਨੂੰ ਅਗ ਦਾ ਤਾਲਾ ਕੋਈ ਆਦਰਸ਼ ਸੁਪਨ ਲਾਉਂਦਾ ਹੈ ਪਰ ਆਦਰਸ਼ ਸੁਪਨ ਨਾ ਲੱਭਦਾ ਤੇ ਤਾਲੇ ਨੂੰ ਜੰਗ ਖਾਂਦਾ ਹੈ ਅੱਗ ਦਾ ਤਾਲਾ ਆਖਰ ਸਈਏ ਇੱਕ ਦਿਨ ਆਪੇ ਟੁੱਟ ਜਾਂਦਾ ਹੈ ਤੇ ਆਦਰਸ਼ਹੀਣ ਕੋਈ ਸੁਪਨਾ ਅਗਨੀ ਚੋਰੀ ਕਰ ਲੈਂਦਾ ਹੈ ਆਪਣੇ ਚੌਂਕੇ ਦੱਬ ਲੈਂਦਾ ਹੈ ਲੂਣਾ 니 ਸਈਓ 니 ਕੁੰਜੜਿਓ ਮੈਨੂੰ ਐਸਾ ਤਾਲਾ ਮਾਰੋ ਨਾ ਖੁੱਲੇ ਨਾ ਭੱਜੇ ਭਾਵੇਂ ਲੱਖ ਹਥੌੜਾ ਮਾਰੋ ਦੰਦਖੰਦਦਾ ਪੰਨੋ ਚੂੜਾ ਕੌੜ ਕਲੀਰੇ ਸਾੜੋ ਹੁਕਮ ਕਰੋ ਮੇਰੇ ਬਾਬਲੇ ਜਾਂ ਰਾਜੇ ਅਰਜ ਗਜਾਰੋ ਲੈ ਚੱਲੋ ਕੋਟ ਸਿਆਲ ਨੂੰ ਇੱਕ ਅੱਗ ਦੀ লাশ ਕਹਾਰੋ ਲੂਣਾ ਉੱਚੀ ਉੱਚੀ ਰੋਣ ਲੱਗ ਜਾਂਦੀ ਹੈ ਈਰਾ ਉਸ ਨੂੰ ਚੁੱਪ ਕਰਾਉਣ ਦੀ ਕੋਸ਼ਿਸ਼ ਕਰਦੀ ਹੈ ਈਰਾ ਨਾ ਰੋਨੀ ਚੰਬੇ دیے ਜਾਈਏ ਗੋੜ ਹੋਵੇ ਤਾਂ ਵੰਡ ਵੀ ਲਈਏ ਪਰ ਦੁੱਖਾਂ ਨੂੰ ਕਿੰਜ ਬੰਡਾਈਏ ਅਸੀਂ ਤਾਂ ਸਭੇ ਪੱਠ ਚੋਕਣ ਨੂੰ ਅੜੀਏ ਅੱਗ ਦੀ ਜੂਨ ਹੰਡਾਈਏ ਨਾ ਰੋ ਨੀ ਚੰਬੇ دیے ਜਾਈਏ ਮਥਰੀ ਨੀ ਈਰਾ ਇਹਨੂੰ ਰੋਵਣ ਦੇ ਤੂੰ ਦਾਗ ਦਿਲੇ ਦੇ ਧੋਵਣ ਦੇ ਤੂੰ ਹੰਝੂ ਸਾਡੇ ਦੁੱਖ ਵੰਡਾਉਂ ਦੇ ਇਸ ਨੂੰ ਹਲਕੀ ਹੋਵਣ ਦੇ ਤੂੰ ਸਹੀਏ ਇਸ ਧਰਤੀ ਦੇ ਜੀਵਾਂ ਦੀ ਅੱਖ ਜੇਕਰ ਹੰਝੂ ਨਾ ਚੋਵੇ ਤਾਂ ਸੰਭਵ ਹੈ ਦੁੱਖਾਂ ਲੱਦੀ ਸਾਰੀ ਧਰਤੀ ਪਾਗਲ ਹੋਵੇ ਹੰਜੂ ਸਾਡੇ 100 ਮਿੱਤਰ ਜੋ ਬੜੇ ਪਿਆਰੇ ਤੇ ਬੇਗਰਜੇ ਸਾਡੇ ਦੁੱਖ ਦੀ ਖਾਤਰ ਜਿਹੜੇ ਚੁੱਪ-ਚੁਪੀਤੇ ਨੇ ਡਿਗ ਮਰਦੇ ਕਹਿੰਦੇ ਹੰਜੂ 100 ਬੱਟੇ ਜੋ ਪਿਆਰ ਨੂੰ ਤੋਲਣ ਤਕੜੀ ਚੜ੍ਹਦੇ 100 ਯਾਰਾਂ ਦੀ ਯਾਰੀ ਨਾਲੋਂ ਇੱਕ ਹੰਜੂ ਦੀ ਯਾਰੀ ਚੰਗੀ ਪਿਆਰ ਦੀ ਬਾਜੀ ਜਿੱਤਣ ਨਾਲੋਂ ਪਿਆਰ ਦੀ ਬਾਜੀ ਹਾਰੀ ਚੰਗੀ ਲੂਣਾ ਦਾ ਪਿਤਾ 바ਰੂ ਕਮਰੇ ਵਿੱਚ ਪ੍ਰਵੇਸ਼ ਕਰਦਾ ਹੈ 바ਰੂ ਹਰਤੀ ਦਾ ਦੋਖ ਜਾਨਣ ਮਾਮਾ ਬਾਬਲ ਜਾਨਣ ਸਾਰ ਕੀ ਧੀਏ ਲੋਕੀ ਕਹਿੰਦੇ ਆਏ ਗੁਰਬਤ ਨਰਸਿੰਘਾ ਅਵਤਾਰ ਨੀ ਧੀਏ ਨਾ ਇਹ ਸਾਨੂੰ ਅੰਦਰ ਮਾਰੇ ਤੇ ਨਾ ਬਾਹਰ ਵਾਰ ਨੀ ਧੀਏ ਵਿਚ ਦਲੇਜੀ ਸੰਗੀ ਕੁੱਟੇ ਕਾਲੇ ਹੱਥ ਪਸਾਰ ਨੀ ਧੀਏ ਨਿਰਦਨ ਬੇਕਰ ਧੀ ਦਾ ਜੰਮਣਾ ਕਿਸਮਤ ਨੂੰ ਹੈ ਹਾਰ ਨੀ ਧੀਏ ਉੱਠ ਆ ਪਹੁੰਚੇ ਮੋਰ ਨੀ ਐਨੀ ਡੋळा ਘੱਤ ਕੋਹਾਰ ਨੀਤੀਏ ਬਾਹਰ ਰਾਜਾ ਆਪ ਖੜਾ ਤੇ ਨਾਲ ਖੜੇ ਅਸਵਾਰ ਨੀਤੀਏ ਵਾਪਸ ਕੋਟ ਸਿਆਲੇ ਤਾਈ ਸੱਬੇ ਹੋਏ ਤਿਆਰ ਨੀਤੀਏ ਇੱਕ ਨਿਰਦਨ ਬਾਬਲ ਦਾ ਲੈ ਜਾ ਅੰਤਮ 바ਰ ਪਿਆਰ ਨੀਤੀਏ ਇੱਕ ਨਿਰਦਨ ਬਾਬਲ ਦਾ ਲੈ ਜਾ ਅੰਤਮ 바ਰ ਪਿਆਰ ਨੀਤੀਏ ਈਰਾ ਨੂੰ ਸੰਬੋਧਨ ਕਰਕੇ 바ਰੂ ਕਹਿੰਦਾ ਹੈ 바ਰੂ ਈਰਾ ਪੁੱਤਰ ਤੂੰ ਵੀ ਕੁਝ ਦਿਨ ਟੁਰ ਜਾ ਲੂਣਾ ਨਾਲ ਨੀਤੀਏ ਪਰ ਸ਼ਾਮੇ ਵਤ ਨਾਲ ਰਮੀ ਤੇ ਪੂਰੀ ਕਰੀ ਸੰਭਾਲ ਨੀਤੀਏ ਜਦ ਇਹਦਾ ਮਨ ਵਰਚ ਜਾਏ ਤਾਂ ਮੁੜ ਆਵੀ ਚੰਬਿਆਲ ਨੀਤੀਏ ਮੇਰਾ ਤੇ ਨਾਲੇ ਬਾਪ ਤੇਰੇ ਦਾ ਇਹੋ ਇੱਕ ਸਵਾਲ ਨੀਤੀਏ ਕਲ ਦੀ ਰਹੀਂ ਕਿਸੇ ਹੱਥ ਸਾਨੂੰ ਇਸ ਦਾ ਹਾਲ ਹਵਾਲ ਨੀਤੀਏ ਸ਼ੁਕਰੀਆ ਦੋਸਤੋ